Hello students, today we'll start our next poem named Refugee Mother and Child, written by Chinua Achebe. Actually, Chinua Achebe is a Nigerian poet and he has written a beautiful poem about a mother and a child. Let's start the poem. The poet writes that no Madonna and child could touch that picture of mother's tenderness for a son she soon would have to forget. No Madonna and child. Actually, this is a reference to a picture of Mother Mary and Jesus Christ. You would have seen a picture of Mother Mary holding Jesus uh, Jesus uh, Jesus Christ in a very tender way, with lot of love. She's looking at her son Jesus Christ. So a lot of famous painters have created this picture. ਬਹੁਤ ਸਾਰੇ ਪੇਂਟਰਸ ਨੇ ਇਹ ਪਿਕਚਰ ਬਣਾਈ ਹੈ ਜਿਹਦੇ ਵਿੱਚ ਮਦਰ ਮੈਰੀ ਜੀਸਸ ਕ੍ਰਾਈਸਟ ਨੂੰ ਬਹੁਤ ਪਿਆਰ ਨਾਲ ਉਹਨਾਂ ਨੇ ਪਕੜਿਆ ਹੋਇਆ ਆ ਔਰ ਉਹਦੇ ਵੱਲ ਬਹੁਤ ਪਿਆਰ ਨਾਲ ਦੇਖ ਰਹੇ ਆ। ਬਟ ਪੋਇਟ ਕਹਿ ਰਹੇ ਆ ਕਿ ਉਹ ਜਿਹੜਾ ਪਿਆਰ ਹੈ, ਜੋ ਟੈਂਡਰਨੈਸ ਹੈ, ਮਦਰਸ ਟੈਂਡਰਨੈਸ ਮੀਨਸ ਮਦਰਸ ਲਵ, ਜੋ ਉਸ ਪਿਕਚਰ ਦੇ ਵਿੱਚ ਦੇਖਣ ਨੂੰ ਮਿਲਦਾ ਆ। ਜੋ ਕਹਿੰਦੇ ਮੈਂ ਦੇਖਿਆ, ਜੋ ਪਿਕਚਰ ਮੈਂ ਦੇਖੀ ਹੈ ਕਿ ਜੋ ਟੈਂਡਰਨੈਸ, ਜੋ ਲਵ ਮੈਂ ਇੱਕ ਮਾਂ ਦੇ ਅੰਦਰ ਦੇਖਿਆ ਆ, ਉਹ ਕਿਸੇ ਪਿਕਚਰ ਦੇ ਵਿੱਚ ਨਹੀਂ ਦੇਖਣ ਨੂੰ ਮਿਲੇਗਾ। ਨੋ ਮੈਡੋਨਾ ਐਂਡ ਚਾਈਲਡ, ਨੋ, ਫਸਟ ਹੀ ਉਹਨਾਂ ਨੇ ਵਰਡ ਯੂਜ਼ ਕੀਤਾ ਨੋ। ਕੋਈ ਵੀ ਪੇਂਟਿੰਗ ਜਿਹੜੀ ਹੈ ਉਹਦਾ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ ਇੱਕ ਮਦਰ ਦੇ ਪਿਆਰ ਦੇ ਨਾਲ ਫॉर ਅ ਸਨ। ਕਿਹਦੇ ਲਈ ਪਿਆਰ? ਇੱਕ ਉਸ ਬੱਚੇ ਦੇ ਲਈ ਪਿਆਰ। ਸ਼ੀ ਸੂਨ ਵੁੱਡ ਹੈਵ ਟੂ ਫੋਰਗੇਟ, ਉਹ ਆਪਣੇ ਉਸ ਬੱਚੇ ਲਈ ਪਿਆਰ ਜਿਹਨੂੰ ਬਹੁਤ ਜਲਦ ਉਹਨਾਂ ਨੂੰ ਭੁੱਲਣਾ ਪਏਗਾ। ਮੀਨਸ ਦ ਸਨ ਇਜ਼ ਗੋਇੰਗ ਟੂ ਡਾਈ, ਉਹਦੇ ਬੇਟਾ ਹੈ ਜੋ ਉਹ ਹੀ ਇਜ਼ ਗੋਇੰਗ ਟੂ ਡਾਈ, ਜੋ ਉਸ ਟਾਈਮ ਉਹਨੂੰ ਪਤਾ ਹੈ ਕਿ ਆਈ ਵੁੱਡ ਨਾਟ ਹੈਵ ਦਿਸ ਸਨ ਐਨੀ ਮੋਰ ਵਿਦ ਮੀ। ਉਸ ਟਾਈਮ ਵੀ ਉਸ ਮਾਂ ਦੇ ਚਿਹਰੇ 'ਤੇ ਜੋ ਟੈਂਡਰਨੈਸ ਹੈ, ਜੋ ਲਵ ਹੈ, ਜੋ ਕੇਅਰ ਹੈ, ਉਹ ਕਹਿੰਦੇ ਕਿਸੇ ਵੀ ਪਿਕਚਰ ਦੇ ਵਿੱਚ ਉਸ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ। The air was heavy with odors of diarrhea of unwashed children, with washed out ribs and dried up bottoms, struggling in labored steps behind blown empty bellies. Actually, the poet is creating a picture of a refugee camp. ਨਾਈਜੀਰੀਆ ਦੇ ਵਿੱਚ in Africa ਦੇ ਵਿੱਚ, especially in Nigeria, there was some kind, ਅਸੀਂ ਕਹਿ ਸਕਦੇ ਹਾਂ ਕਿਸੇ ਨੈਚੁਰਲ ਕਲੈਮਿਟੀ ਦੇ ਕਰਕੇ, ਜਾਂ ਉੱਥੇ ਪੋਲੀਟੀਕਲ ਕੋਈ ਵਾਰ ਕਰਕੇ, ਸਿਵਲ ਵਾਰ ਵੀ ਹੋਈ ਹੈ ਉੱਥੇ, ਉਹਦੇ ਕਰਕੇ ਲੋਕਾਂ ਨੂੰ ਉਸ ਜਗ੍ਹਾ ਤੋਂ ਕਿਸੇ ਕੈਂਪਸ ਦੇ ਵਿੱਚ ਰਹਿਣਾ ਪਿਆ ਸੀ। ਉਹਨਾਂ ਨੂੰ ਆਪਣੇ ਘਰ ਛੱਡ ਕੇ, ਆਪਣੀ ਜਗ੍ਹਾ ਛੱਡ ਕੇ ਕਿਤੇ ਹੋਰ ਜਾਣਾ ਪਿਆ ਸੀ। ਫੋਰ ਐਗਜ਼ਾਮਪਲ, ਵੈਨ ਇੰਡੀਆ ਐਂਡ ਪਾਕਿਸਤਾਨ ਵਾਜ਼ ਡਿਵਾਈਡਡ, people have lived in the refugee camps. ਉਹਨਾਂ ਨੂੰ ਆਪਣੇ ਘਰ ਛੱਡ ਕੇ ਕਿਸੇ ਇੱਕ ਜਗ੍ਹਾ 'ਤੇ ਉੱਤੇ ਕੈਂਪਸ ਦੇ ਵਿੱਚ ਰਹਿਣਾ ਪਿਆ। ਉਹਨਾਂ ਨੂੰ ਆਪਾਂ ਰਿਫਿਊਜੀ ਕੈਂਪ ਕਹਿੰਦੇ ਹਾਂ। ਦਿਸ ਇਜ਼ ਦ ਸਿਚੁਏਸ਼ਨ ਆਫ ਅ ਰਿਫਿਊਜੀ ਕੈਂਪ। ਇਹ ਇਮੇਜ ਜੋ ਹੈ ਪੋਇਟਸ ਰਿਫਿਊਜੀ ਕੈਂਪ ਦੀ ਸਾਡੇ ਸਾਹਮਣੇ ਪੇਸ਼ ਕਰ ਰਹੇ ਆ। ਔਰ ਉਹ ਕੀ ਕਹਿ ਰਹੇ ਆ? ਦ ਏਅਰ ਵਾਜ਼ ਹੈਵੀ ਵਿਦ ਆਰਡਰ। ਵਾਟ ਇਜ਼ ਆਰਡਰ? ਆਰਡਰ ਇਜ਼ ਅ ਬੈਡ ਸਮੈਲ of diarrhea of unwashed children. ਉਹ ਉੱਥੇ ਕਿਸ ਚੀਜ਼ ਦੀ ਬਹੁਤ ਗੰਦੀ ਸਮੈਲ ਆ ਰਹੀ ਸੀ? of diarrhea. The children were having loose motions, children were vomiting, they were suffering from diarrhea. ਲੇਕਿਨ there was no, ਉਹਨਾਂ ਦੇ ਜੋ ਮਦਰ ਸੀ ਉਹ ਹੈਲਪਲੈਸ ਸੀ। ਉਹਨਾਂ ਦੇ ਕੋਲ ਕੋਈ ਵੀ ਉਹਨਾਂ ਦੇ ਹੱਥ ਦੇ, ਉਹਨਾਂ ਦੇ ਵੱਸ ਨਹੀਂ ਸੀ ਕਿ ਉਹ ਆਪਣੇ ਬੱਚਿਆਂ ਨੂੰ ਵਾਸ਼ ਕਰ ਸਕਣ। ਉੱਥੇ ਡਾਇਰੀਆ ਦੀ ਸਿਚੁਏਸ਼ਨ ਕਰਕੇ, ਡਾਇਰੀਆ ਦੇ ਫੈਲਣ ਨਾਲ ਉਹ ਬੱਚੇ ਜਿਹੜੇ ਆ, ਉੱਥੇ ਪਾਣੀ ਦੀ ਵੀ ਕੋਈ ਫੈਸਿਲਿਟੀ ਨਹੀਂ ਸੀ, ਉਹ ਬੱਚੇ ਜਿਹੜੇ ਆ ਅਨਵਾਸ਼ਡ ਸੀ। mothers even they were too tired, they were too weak.
ਮਦਰਸ ਦੇ ਇੰਨੀ ਸਿਚੁਏਸ਼ਨ ਨਹੀਂ ਸੀ ਕਿ ਉਹ ਆਪਣੇ ਬੱਚਿਆਂ ਨੂੰ ਵੀ ਵਾਸ਼ ਕਰ ਸਕਣ। ਚਿਲਡਰਨ ਵਰ ਅਨਵਾਸ਼ਡ, ਉਹਨਾਂ ਨੂੰ ਜੋ ਜਿਸ ਤਰ੍ਹਾਂ ਉਹ ਗੰਦੇ ਹੋ ਰਹੇ ਸੀ ਡਾਇਰੀਆ ਦੇ ਕਰਕੇ, ਉਹਨਾਂ ਨੂੰ ਵਾਸ਼ ਨਹੀਂ ਸੀ ਕੀਤਾ ਜਾ ਰਿਹਾ, ਬਟ ਵਿਦ ਵਾਸ਼ਡ ਆਊਟ ਰਿਬਸ ਐਂਡ ਡਰਾਈਡ ਅਪ ਬੋਟਮਸ। ਬਟ ਉਹਨਾਂ ਦਾ ਜੋ ਉਹਨਾਂ ਦੀ ਪੂਰੀ ਬਾਡੀ ਹੈ ਉਹ ਵਾਸ਼ਡ ਆਊਟ ਹੋ ਚੁੱਕੀ ਸੀ। ਔਰ ਵਾਸ਼ਡ ਆਊਟ ਰਿਬਸ ਕੀ ਹੁੰਦੇ ਆ, ਜੋ ਸਾਡੇ ਅਪਰ ਪਾਰਟ ਆਫ ਦਾ ਬਾਡੀ ਹੈ ਨਾ, ਜੋ ਹੱਡੀਆਂ ਆ, ਜੋ ਪਸਲੀਆਂ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਰਿਬਸ, ਉਹਨਾਂ ਨੇ ਵਾਸ਼ਡ ਆਊਟ ਰਿਬਸ ਮਤਲਬ ਕਿ ਉਹਨਾਂ ਦੀ ਜੋ ਉਹ ਇੰਨੇ ਜ਼ਿਆਦਾ ਥਿਨ ਹੋ ਚੁੱਕੇ ਸੀ, ਇੰਨੇ ਜ਼ਿਆਦਾ ਬੱਚੇ ਸਕਿਨੀ ਪਤਲੇ ਹੋ ਚੁੱਕੇ ਸੀ ਕਿ ਉਹਨਾਂ ਦੀਆਂ ਹੱਡੀਆਂ ਪਸਲੀਆਂ ਸੀ ਉਹ ਬਾਹਰ ਦਿਖ ਰਹੀਆਂ ਸੀ। it looked like the washed out ribs, ਕਿ ਉਹ ਬਾਹਰ ਨਿਕਲ ਆਈਆਂ ਆ। and dried up the bottoms, struggling in a labored steps behind blown empty bellies। और ਉਹਨਾਂ ਦੇ ਜੋ bottoms ਹੈ back part of the body ਹੈ ਉਹ ਵੀ ਪੂਰੀ ਤਰ੍ਹਾਂ ਸੁੱਕ ਚੁੱਕੇ ਸੀ, ਪੂਰੀ ਤਰ੍ਹਾਂ ਡਰਾਈ ਹੋ ਚੁੱਕੇ ਸੀ, ਕੋਈ ਮਾਸ ਹੈ ਹੀ ਨਹੀਂ ਸੀ, ਫਲੈਸ਼ ਉਹਨਾਂ ਦੀ ਬਾਡੀ 'ਤੇ ਬਿਲਕੁਲ ਨਹੀਂ ਸੀ, ਸਾਰੀ ਬਾਡੀ ਬਿਲਕੁਲ ਸੁੱਕ ਚੁੱਕੀ ਸੀ, ਡਰਾਈ ਅਪ ਹੋ ਚੁੱਕੀ ਸੀ। ਐਂਡ ਦੇ ਵਰ ਸਟਰਗਲਿੰਗ, ਉਹਨਾਂ ਨੂੰ ਬਹੁਤ ਮਿਹਨਤ ਕਰਨੀ ਪੈ ਰਹੀ ਸੀ ਇਨ ਲੇਬਰਡ ਸਟੈਪਸ। ਹੁਣ ਜਿਹੜੇ ਕੋਈ ਥੋੜ੍ਹਾ ਬਹੁਤ ਚੱਲ ਵੀ ਪਾ ਰਹੇ ਸੀ ਉਹ ਵੀ ਬਹੁਤ ਮੁਸ਼ਕਿਲ ਦੇ ਨਾਲ ਬੱਚੇ ਜਿਹੜੇ ਆ ਸਟੈਪ ਲੈ ਪਾ ਰਹੇ ਸੀ, ਬਹੁਤ ਮੁਸ਼ਕਿਲ ਨਾਲ ਸਟੈਪਸ ਲੈ ਪਾ ਰਹੇ ਸੀ। ਉਹ ਸਟੈਪਸ ਲੈਣ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਕੋਸ਼ਿਸ਼ ਕਰਨੀ ਪੈ ਰਹੀ ਸੀ, ਸਟਰਗਲ ਕਰਨੀ ਪੈ ਰਹੀ ਸੀ। ਬਿਹਾਈਂਡ ਬਲੋਨ ਐਮਟੀ ਬੈਲੀਜ਼, ਔਰ ਉਹਨਾਂ ਦੀਆਂ ਜੋ ਬੈਲੀਜ਼ ਸੀ, ਉਹਨਾਂ ਦਾ ਜੋ ਪੇਟ ਸੀ ਬਿਲਕੁਲ ਫਲੈਟ ਹੋ ਚੁੱਕਾ ਸੀ। ਐਂਡ ਇਟ ਵਾਜ਼ ਕੰਪਲੀਟਲੀ ਐਮਟੀ, ਉਹਨਾਂ ਦੇ ਲਈ ਖਾਣ ਲਈ ਕੁਛ ਵੀ ਨਹੀਂ ਸੀ, ਪੀਣ ਲਈ ਕੁਛ ਨਹੀਂ ਸੀ, ਉਹਨਾਂ ਨੂੰ ਡਾਇਰੀਆ ਦਾ ਪ੍ਰੋਬਲਮ ਹੋ ਚੁੱਕੀ ਸੀ। ਦੇ ਡਿਡਨਟ ਹੈਵ ਦਾ ਵਾਟਰ ਈਵਨ ਟੂ ਵਾਸ਼ ਦਾ ਚਿਲਡਰਨ। ਇਸ ਤਰ੍ਹਾਂ ਦੀ ਸਿਚੁਏਸ਼ਨ ਸੀ ਉਸ ਰੈਫਿਊਜੀ ਕੈਂਪ ਦੇ ਵਿੱਚ। Most mothers have there had long ceased to care, but not this one। ਇਸ ਤਰ੍ਹਾਂ ਦੀ ਸਿਚੁਏਸ਼ਨ ਕਰਕੇ, ਕਿਉਂਕਿ ਪਤਾ ਸੀ ਹੁਣ ਇਸ ਦਾ ਅੱਗੇ ਜਾ ਕੇ ਅੰਤ ਕੀ ਹੋਣਾ ਆ। when the children were suffering heavily from the diarrhea, they were not be able to survive many days। mothers knew it, ਉਹਨਾਂ ਦੀਆਂ ਮਦਰਸ ਨੂੰ ਇਸ ਗੱਲ ਦਾ ਪਤਾ ਸੀ ਕਿ ਬੱਚੇ ਹੁਣ ਜ਼ਿਆਦਾ ਦੇਰ ਤੱਕ ਜ਼ਿੰਦਾ ਨਹੀਂ ਰਹਿ ਸਕਦੇ। ਇਸੇ ਲਈ many mothers there have long ceased word ਦਾ ਕੀ ਮੀਨਿੰਗ ਹੁੰਦਾ, had stopped, ਬਹੁਤ ਪਹਿਲਾਂ ਹੀ they had stopped to care but not this one। ਲੇਕਿਨ ਇਹ ਮਦਰ ਨਹੀਂ ਰੁਕੇ ਆਪਣੇ ਬੱਚੇ ਦੀ ਕੇਅਰ ਕਰਨ ਤੋਂ। she held a ghost smile between her teeth and in her eyes the ghost of mother's pride as she combed the rust-colored hair left on his skull, singing in her eyes, began carefully to part it. What the poet writes in the next line, he writes that she held a ghost smile between her teeth। Ghost smile means the smile mother wants to smile for the children, for her child, but there is no smile left on her face। Why it is ghost smile? Ghost smile means the unseen smile। mother want to smile for his child, लेकिन ਉਹਨਾਂ ਦੇ ਫੇਸ ਤੇ ਉਹ ਨਹੀਂ ਦਿਖ ਪਾ ਰਹੀ ਹੈ। only there is a ghost smile between her teeth when she opened her mouth। ਤੇ ਇਸ ਤਰ੍ਹਾਂ ਲੱਗ ਰਿਹਾ ਆ she wanted to smile, ਲੇਕਿਨ ਉਹ smile ਹੈ ਜੋ it has died। ਉਹਨਾਂ ਦੇ ਫੇਸ 'ਤੇ ਜੋ ਖੁਸ਼ੀ ਹੈ it has died, ਇਸ ਲਈ ਉਹਨੂੰ ਕੀ ਕਿਹਾ ਆ, ghost smile, which is unseen smile। and in her eyes the ghost of mother's pride as she combed the rust-colored hair left on his skull। mother's pride, every mother feels pride when she sees her child। ਹਰ ਮਾਂ ਨੂੰ ਆਪਣੇ ਬੱਚੇ ਨੂੰ ਦੇਖ ਕੇ ਪ੍ਰਾਈਡ ਮਹਿਸੂਸ ਹੁੰਦਾ ਆ। in her eyes the ghost of mother's pride, ਜੋ ਮਾਂ ਦਾ ਇਹ ਆਈਜ਼ ਦੇ ਵਿੱਚ ਜੋ ਇੱਕ ਮਾਂ ਦਾ ਪ੍ਰਾਈਡ ਹੈ ਉਹ ਵੀ
there is no feeling of pride in that mother, and that's why it is mentioned as the ghost of mother's pride. Which can be seen in her eyes, but she does not have ਕਿ ਉਹਦੇ ਅੰਦਰ ਇਸ ਤਰ੍ਹਾਂ ਦੀ ਕੋਈ ਅਬਿਲਿਟੀ ਨਹੀਂ ਹੈ ਕਿ ਉਹ ਆਪਣਾ ਪ੍ਰਾਈਡ ਹੈ ਉਹ ਬੱਚੇ ਨੂੰ ਮਹਿਸੂਸ ਕਰਾ ਸਕੇ. So it is referred as again ghost pride, ghost of mother's pride. As she combed the rust colored hair left on his skull, then singing her eye in her eyes, began carefully to part it. What mother is doing? Mother is combing the hair. ਉਹਦੇ ਜੋ ਬੱਚੇ ਦੇ ਰਸਟ ਕਲਰ ਦੇ ਹੇਅਰ ਹੈ, ਜੋ ਥੋੜੇ ਬਹੁਤ ਹੇਅਰ ਉਹਦੀ ਸਕਲ, ਉਹਦੀ ਖੋਪੜੀ ਤੇ ਬੱਚੇ ਹੈ, ਮਾਂ ਜੋ ਹੈ ਉਹਨਾਂ ਨੂੰ ਕੌਮ ਕਰ ਰਹੀ ਹੈ. ਦੈਨ ਸਿੰਗਿੰਗ ਇਨ ਹਰ ਆਈਜ਼. ਸਿੰਗਿੰਗ ਹਮੇਸ਼ਾ ਅਸੀਂ ਮਿਊਜ਼ਿਕ ਜਾਂ ਸਿੰਗਿੰਗ ਨੂੰ, ਗੁਣਗੁਣਾਣੇ ਨੂੰ ਹਮੇਸ਼ਾ ਪੋਜ਼ੀਟਿਵਿਟੀ ਦੇ ਨਾਲ, ਹੈਪੀਨੈਸ ਦੇ ਨਾਲ ਕੰਪੇਅਰ ਕਰਦੇ ਹਾਂ. ਸੋ still now, when there was lot of problem when mothers know ਕਿ ਹੁਣ ਸਾਡੇ ਜਿਹੜੇ ਬੱਚੇ ਹੈ ਉਹ ਜ਼ਿੰਦਾ ਨਹੀਂ ਰਹਿ ਪਾਣਗੇ, then also this mother has pride in her eyes. She wanted to smile for her child, and she is singing in her eyes, means she has a positive attitude, and she is combing the hair of his son. ਉਹ ਆਪਣੇ ਬੱਚੇ ਦੇ ਜੋ ਬਾਲ ਹੈ ਉਹਨਾਂ ਨੂੰ ਕੌਮ ਕਰ ਰਹੇ ਆ. Begin carefully to part it. ਜਿਸ ਤਰ੍ਹਾਂ ਬਾਲ ਹੁੰਦੇ ਆ ਨਾ, ਉਹਨਾਂ ਨੂੰ ਅਲੱਗ-ਅਲੱਗ ਕਰਨਾ, ਕੌਮ ਦੇ ਨਾਲ ਇੱਕ ਪਲੈਟ ਬਣਾਉਣਾ ਜਾਂ ਅਲੱਗ-ਅਲੱਗ ਕਰਨਾ ਬਾਲਾਂ ਨੂੰ. ਸੋ ਇਸ ਤਰ੍ਹਾਂ ਉਹ ਉਹਦੇ ਬੱਚੇ ਦੇ ਜੋ ਬਾਲ ਹੈ ਉਹਨੂੰ ਕੌਮ ਕਰ ਰਹੇ ਆ ਔਰ ਉਹਨੂੰ ਪਾਰਟ ਕਰ ਰਹੇ, ਉਹਨੂੰ ਅਲੱਗ-ਅਲੱਗ ਕਰ ਰਹੇ ਆ. In another life, this must have been a little daily act of no consequence before his breakfast in school. Now she did it like putting flowers on a tiny grave. In another life, ਅਗਰ ਉਹ ਕਹਿੰਦੇ ਇਹ ਰਿਫਿਊਜੀ ਕੈਂਪ ਦੇ ਵਿੱਚ ਨਾ ਹੁੰਦੇ, ਉਹਨਾਂ ਦੀ ਜ਼ਿੰਦਗੀ ਅਲੱਗ ਹੁੰਦੀ, ਮਤਲਬ ਕਿ ਉਹ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਬਤੀਤ ਕਰ ਰਹੇ ਹੁੰਦੇ. ਅਗਰ ਇਹ ਸਿਚੁਏਸ਼ਨ ਨਾ ਆਈ ਹੁੰਦੀ, ਜਾਂ ਮਤਲਬ ਵਾਰ ਨਾ ਹੋਈ ਹੁੰਦੀ, ਜਾਂ ਕੋਈ ਨੈਚੁਰਲ ਕਲੈਮਿਟੀ ਨਾ ਆਈ ਹੁੰਦੀ, ਤਾਂ ਉਹਨਾਂ ਦੀ ਜ਼ਿੰਦਗੀ ਬਹੁਤ ਅਲੱਗ ਹੋਣੀ ਸੀ. ਇਟ ਇਜ਼ ਬਹੁਤ ਸਾਰੀਆਂ ਪ੍ਰੋਬਲਮਸ ਹੈ ਉਹ ਜਿਹੜੀਆਂ ਕ੍ਰੀਏਟ ਕੀਤੀਆਂ ਹੋਈਆਂ ਆ ਹਿਊਮਨ ਬੀਇੰਗਸ ਨੇ ਫॉर ਅਨਦਰ ਹਿਊਮਨ ਬੀਇੰਗਸ. ਅਗਰ ਉਹ ਪ੍ਰੋਬਲਮਸ ਨਾ ਹੁੰਦੀਆਂ ਤਾਂ ਉਹਨਾਂ ਦੀ ਜ਼ਿੰਦਗੀ ਅਲੱਗ ਹੋਣੀ ਸੀ. ਔਰ ਇਹ ਸਭ ਕੁਛ ਬੱਚੇ ਦੇ ਹੇਅਰ ਕੌਮ ਕਰਨਾ, ਬੱਚੇ ਲਈ ਗੁਣਗੁਣਾਉਣਾ, ਅੱਖਾਂ ਦੇ ਵਿੱਚ ਮਾਂ ਨੂੰ ਮਾਣ ਮਹਿਸੂਸ ਹੋਣਾ, ਉਹਦੀਆਂ ਬੱਚੇ ਨੂੰ ਦੇਖ ਕੇ ਸਮਾਈਲ ਕਰਨਾ, all these things must have been a little daily act. ਇਹ ਸਾਰੀਆਂ ਚੀਜ਼ਾਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਕੰਮ ਹੁੰਦੇ. ਇੱਕ ਮਾਂ ਦੀ ਇਹ ਰੂਟੀਨ ਹੈ, ਆਪਣੇ ਬੱਚੇ ਨੂੰ ਸਕੂਲ ਦੇ ਲਈ ਤਿਆਰ ਕਰਨਾ, ਬ੍ਰੇਕਫਾਸਟ ਤੋਂ ਪਹਿਲਾਂ ਉਹਦੇ ਬਾਲ ਕੌਮ ਕਰਨੇ, ਉਹਨੂੰ ਸਕੂਲ ਦੇ ਲਈ ਰੈਡੀ ਕਰਨਾ, ਔਰ ਐਕਟ ਆਫ ਨੋ ਕੌਨਸੀਕੁਐਂਸਿਸ, ਜਿਹਨੂੰ ਅਸੀਂ ਕੋਈ ਜ਼ਿਆਦਾ ਇੰਪੋਰਟੈਂਸ ਨਹੀਂ ਦਿੰਦੇ ਹਾਂ. This happens every day in the houses. Mothers do this work every day for their children. This is not an act of consequence, means of much importance. Before his breakfast and school, ਹਰ ਮਾਂ ਆਪਣੇ ਬੱਚੇ ਨੂੰ ਬ੍ਰੇਕਫਾਸਟ ਤੋਂ ਪਹਿਲਾਂ ਤਿਆਰ ਕਰਦੇ ਆ, ਸਕੂਲ ਜਾਣ ਤੋਂ ਪਹਿਲਾਂ ਤਿਆਰ ਕਰਦੇ ਆ. But here in this refugee camp, now she did it like putting flowers on a tiny grave. ਅਸੀਂ ਜਦੋਂ ਕਿਸੇ ਨੂੰ ਯਾਦ ਕਰਦੇ ਹਾਂ, ਜਦੋਂ ਕਿਸੇ ਨੂੰ ਰਿਸਪੈਕਟ ਦੇਣੀ ਹੁੰਦੀ ਹੈ, ਤਾਂ ਉਹਦੀ ਗ੍ਰੇਵ ਦੇ ਉੱਤੇ ਜਾ ਕੇ, ਉਹਦੀ ਕਬਰ ਦੇ ਉੱਤੇ ਜਾ ਕੇ ਉਹਦੇ ਅੱਗੇ ਫੁੱਲ ਪੇਸ਼ ਕੀਤੇ ਜਾਂਦੇ ਆ. ਉਹਨੂੰ ਐਜ਼ ਏ ਰਿਸਪੈਕਟ ਦੇਣ ਦੇ ਲਈ, ਉਹਨੂੰ ਯਾਦ ਕਰਦੇ ਹੋਏ, ਉਹਨੂੰ ਇੰਪੋਰਟੈਂਸ ਦਿੰਦੇ ਹੋਏ ਅਸੀਂ ਉਹ ਕਿਸੇ ਵੀ ਇਨਸਾਨ ਦੀ ਕਬਰ ਦੇ ਉੱਤੇ ਜਾ ਕੇ ਫੁੱਲ ਪੇਂਟ ਕਰਦੇ ਹਾਂ ਉਹਨੂੰ, ਠੀਕ ਹੈ, ਉਹਨੂੰ ਸ਼ਰਧਾਂਜਲੀ ਦਿੰਦੇ ਹਾਂ ਜਾਂ ਕਿਸੇ ਨੂੰ. ਸੋ
ਇੱਥੇ ਇਸ ਜਦੋਂ ਇੱਕ ਮਾਂ ਆਪਣੇ ਬੱਚੇ ਨੂੰ, ਜਦੋਂ ਉਹਨੂੰ ਪਤਾ ਆ ਕਿ ਮਾਈ ਸਨ ਇਜ਼ ਗੋਇੰਗ ਟੂ ਡਾਈ, ਹੀ ਇਜ਼ ਨੋਟ ਗੋਇੰਗ ਟੂ ਲਿਵ ਐਨੀ ਮੋਰ, ਜੋ ਉਹਦੀ ਕੰਡੀਸ਼ਨ ਹੈ ਡਾਇਰੀਆ ਦੇ ਨਾਲ, ਉਹਦੀਆਂ ਜਿਹੜੀਆਂ ਰਿਬਸ ਹੈ ਉਹ ਵਾਸ਼ਡ ਆਊਟ ਹੋ ਚੁੱਕੀਆਂ ਆ, ਉਹਦੀ ਬੈਲੀ, ਉਹਦੀ ਸਟਮਕ ਬਿਲਕੁਲ ਖਾਲੀ ਹੈ, ਹੀ ਡਜ਼ ਨੋਟ ਹੈਵ ਐਨੀਥਿੰਗ ਟੂ ਈਟ, ਠੀਕ ਹੈ। ਐਂਡ ਉਸ ਸਿਚੁਏਸ਼ਨ ਦੇ ਵਿੱਚ ਵੀ ਮਾਂ ਜਿਹੜੀ ਹੈ ਉਹ ਆਪਣੇ ਬੱਚੇ ਨੂੰ ਬਹੁਤ ਪਿਆਰ ਦੇ ਨਾਲ ਉਹਦਾ ਕੇਅਰ ਕਰ ਰਹੀ ਹੈ, ਉਹਨੂੰ ਤਿਆਰ ਕਰ ਰਹੀ ਹੈ, ਔਰ ਇਸ ਤਰ੍ਹਾਂ ਲੱਗ ਰਿਹਾ ਆ ਜਿਸ ਤਰ੍ਹਾਂ ਕੋਈ ਸ਼ਰਧਾਂਜਲੀ ਦੇਣ ਦੇ ਲਈ ਫਲਾਵਰਸ ਪੇਸ਼ ਕਰਦਾ ਆ, ਇਹ ਮਾਂ ਆਪਣੇ ਬੱਚੇ ਨੂੰ ਉਹਦੀ ਇੰਪੋਰਟੈਂਸ ਦਿਖਾਉਣ ਦੇ ਲਈ ਉਹਨੂੰ ਪਿਆਰ ਦੇ ਵਿੱਚ, ਉਹਦੀ ਕੇਅਰ ਦੇ ਵਿੱਚ ਉਹਨੂੰ ਤਿਆਰ ਕਰ ਰਹੀ ਹੈ। ਐਂਡ ਇਟ ਇਜ਼ ਸਿਮਿਲਰ ਟੂ putting flower on a grave. I hope the poem is clear to you. Thank you very much.